ਵੀਰੇ ਮੁੱਲਾਂਪੁਰ ਦਾਖਾ ਖੜੇ ਆ, ਨਗਰ ਕੌਂਸਲ ਆਫਿਸ ਥੱਲੇ ਖੜੇ ਆ। ਪੰਜਾਬ ਫਾਇਰ ਸਰਵਿਸ ਦੀ ਗੱਡੀ ਖੜੀ ਆ ਮੁੱਲਾਂਪੁਰ ਦਾਖਾ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਕਹਿੰਦੇ ਹੁੰਦੇ ਆ ਵੀ ਜਦੋਂ ਕਿਤੇ ਅੱਗ ਲੱਗਦੀ ਆ ਤਾਂ ਇਹ ਗੱਡੀ ਆਉਂਦੀ ਆ। ਇਹਨੂੰ ਲੈ ਕੇ ਆਉਣ ਵਾਲੇ ਜਿਹੜੇ ਆਪਣੇ ਪੰਜਾਬ ਫਾਇਰ ਸਰਵਿਸ ਦੇ ਨੌਜਵਾਨ ਖੜੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਨਾਲ ਸਾਡਾ ਛੋਟਾ ਭਾਈ ਅਮਨ ਵੀ ਖੜਾ, ਜਿਹੜਾ ਆਪ ਆਗੂ ਆ। ਵੀਰੇ ਜਿਹੜੀ ਇਹ ਗੱਡੀ ਆ ਇਹ ਮੁੱਲਾਂਪੁਰ ਖੜਦੀ ਆ ਹੁਣ, ਤੇ ਇਹ ਨੰਬਰ ਬੋਲ ਦਿਓ ਜੇ ਕਿਤੇ ਲੋੜ ਪਵੇ ਕਿਸੇ ਨੂੰ ਆਪਣੇ ਏਰੀਏ 'ਚ ਅੱਗ ਲੱਗਦੀ ਆ ਤਾਂ ਨੰਬਰ ਕੀ ਆ ਵੀਰੇ? ਸਰ 0161 28 78 100 0161 28 78 100 ਪੂਰਾ 100 ਇਹ ਵੀ ਨਾਲ ਦੀ ਨਾਲ ਦੱਸ ਦਿਓ ਵੀ ਇਹ ਗੱਡੀ ਕਿੱਥੇ ਤੱਕ ਜਾਂਦੀ ਆ, ਜਿਵੇਂ ਹੁਣ ਆਪਾਂ ਨੂੰ ਘੱਟੋ ਘੱਟ ਇਹਨਾਂ ਦਾ ਪਤਾ ਹੋਵੇ ਵੀ ਇਹਦੀ ਸਰ ਭੁੰਦੜੀ, ਇਧਰੋਂ ਭੁੰਦੜੀ ਹੋ ਗਿਆ, ਦੱਦਾਹੂਰ, ਪੱਖੋਵਾਲ, ਚੌਂਕੀਮਾਨ, ਠੀਕ ਆ, ਹਲਵਾਰਾ, ਰਾਏਕੋਟ ਤੇ ਜੋਧਾ ਵਗੈਰਾ, ਇਹ ਸਾਰੀ ਏਰੀਆ ਜਾਂਦੀ ਹੈ। ਤੇ ਇਹ ਮਤਲਬ ਜਿਹੜਾ ਇਹ ਨੰਬਰ ਆ 24 ਘੰਟੇ ਚੱਲਦਾ ਹੈ? 24 ਘੰਟੇ ਜਦੋਂ ਮਰਜ਼ੀ। ਠੀਕ ਆ। ਇਹ ਤੁਹਾਨੂੰ ਫਿਰ ਇਹਦਾ ਜਿਹੜਾ ਪਾਣੀ ਵਗੈਰਾ ਪਹਿਲੇ ਹੀ ਫੁੱਲ ਇਹਦੇ 'ਚ ਭਰਿਆ ਹੁੰਦਾ ਕਿ ਜਦੋਂ ਕਿਤੇ ਪ੍ਰੋਬਲਮ ਜੇ ਕਿਤੇ ਜ਼ਿਆਦਾ ਲੋਡ ਪਵੇ? ਨਹੀਂ ਸਰ, ਫੁੱਲ ਰੱਖਣਾ ਪੈਂਦਾ ਪਾਣੀ। ਅਗਰ ਜਦ ਇੱਕ ਗੱਡੀ ਨਹੀਂ ਸਕਦਾ ਦੂਸਰੀ ਗੱਡੀ ਤੁਰੰਤ ਆਊਗੀ। ਤੇ ਇਹ ਪਹਿਲਾਂ ਸੁਣਨ 'ਚ ਆਇਆ ਸੀ ਵੀ ਜਿਹੜਾ ਇਹ ਆਪਣੀ ਪੰਜਾਬ ਫਾਇਰ ਸਰਵਿਸ ਆ ਵੀ ਇਹ ਰੈਕੋਟ ਦੇ ਨਾਲ ਅਟੈਚ ਆ ਵੀ? ਹਾਂਜੀ, ਅਟੈਚ ਜੀ। ਠੀਕ ਆ। ਵੀ ਜਿਵੇਂ ਇੱਧਰਲੀ ਸਾਈਡ ਆ ਗੱਡੀ ਖੜੀ ਆ ਇਹ ਰੈਕੋਟ ਦੀ ਆ, ਹਨਾ? ਤੇ ਆਹ ਗੱਡੀ ਮੁੱਲਾਂਪੁਰ ਹੀ ਹੁੰਦੀ ਆ ਹੁਣ? ਹਾਂਜੀ, ਮੁੱਲਾਂਪੁਰ। ਦੋਨੇ ਗੱਡੀਆਂ ਮੁੱਲਾਂਪੁਰ ਹੀ ਹੁੰਦੀਆਂ ਜੀ। ਦੋਨੇ ਮੁੱਲਾਂਪੁਰ ਹੁੰਦੀਆਂ? ਨਹੀਂ ਫਿਰ ਪ੍ਰੋਬਲਮ ਨਹੀਂ ਹੁੰਦੀ ਜੇ ਰੈਕੋਟ ਦੇ ਏਰੀਏ 'ਚ ਕੋਈ ਗੱਲਬਾਤ ਹੁੰਦੀ? ਨਹੀਂ ਸਰ, ਪ੍ਰੋਬਲਮ ਅਸੀਂ ਪਹੁੰਚ ਜਾਂਦੇ ਸਰ, 1 ਮਿੰਟ ਦੇ ਵਿੱਚ ਗੱਡੀ ਕੱਢ ਦੇਣੀ ਹੈ ਇੱਥੋਂ ਕੋਈ। ਠੀਕ ਆ। ਕੀ ਸ਼ੁਭ ਨਾਮ ਆ ਆਪਣਾ ਵੀਰੇ? ਮੇਰਾ ਨਾਮ ਭਗਤ ਸਿੰਘ ਜੀ। ਭਗਤ ਸਿੰਘ। ਦੁਬਾਰਾ ਇੱਕ ਵਾਰ ਫਿਰ ਨੰਬਰ ਬੋਲ ਦਿਓ। ਸਰ 0161 28 78 100। ਬਹੁਤ ਬਹੁਤ ਧੰਨਵਾਦ। ਕੀ ਕਹੋਗੇ ਅਮਨ ਜੀ ਇਹਦੇ ਤੇ ਤੁਸੀਂ? ਸਰ ਬਹੁਤ ਵਧੀਆ ਉਪਰਾਲਾ ਜੀ। ਇੱਕ ਦੋ ਵਾਰੀ ਇੰਸੀਡੈਂਟ ਹੋਏ ਨੇ ਸ਼ਹਿਰ ਦੇ ਵਿੱਚ। ਇਹ ਮਤਲਬ ਸਮੇਂ ਤੋਂ ਵੀ ਪਹਿਲਾਂ ਬਹੁਤ ਵਧੀਆ ਗੱਲ ਆ। ਵਧੀਆ ਸਰਵਿਸ ਦਿੱਤੀ ਇਹਨਾਂ ਨੇ। ਸਾਰੇ ਮੁੰਡੇ ਸਾਰੇ ਬਹੁਤ ਮਿਹਨਤੀ ਨੇ, ਲੱਖ ਵੱਖ ਪਿੰਡਾਂ ਤੋਂ ਨੇ, ਸਾਰੇ ਓਨੈਸਟ ਨੇ ਮੁੰਡੇ। ਮਤਲਬ ਡਿਊਟੀ ਨੂੰ ਜਿਹੜੀ ਤਨਦੇਹੀ ਨਾਲ ਨਿਭਾਉਂਦੇ ਨੇ। ਠੀਕ ਆ। ਰਾਤ ਨੂੰ ਵੀ ਇੱਥੇ ਇੱਕ ਤਰ੍ਹਾਂ ਦਾ 24 ਘੰਟੇ ਜਾਗਦੇ ਨੇ ਜੀ। ਠੀਕ ਆ। ਇੱਕ ਬੰਦਾ ਪੱਕਾ ਇਹਨਾਂ ਦਾ ਫੋਨ ਤੇ ਬੈਠਾ। ਠੀਕ ਆ। ਇੱਕ ਵੀ ਫੋਨ ਮਿਸ ਨਹੀਂ ਹੋਊਗਾ। ਤੁਸੀਂ ਚਾਹਦੀ ਰਾਤ ਲਾ ਕੇ ਚੈੱਕ ਕਰ ਸਕਦੇ ਹੋ। ਠੀਕ ਆ। ਮਤਲਬ ਵਧੀਆ ਡਿਊਟੀ ਜਿਹੜੇ ਮੁੰਡੇ ਨਿਭਾ ਰਹੇ ਨੇ। ਠੀਕ ਆ। ਵੀ ਜਾਣੀ ਜੇ ਕੋਈ ਪ੍ਰਮਾਤਮਾ ਨਾ ਕਰੇ ਆਪਣੇ ਏਰੀਏ 'ਚ ਕੋਈ ਅਣਸਖਾਮੀ ਘਟਨਾ ਵਾਪਰਦੀ ਆ, ਕਿਤੇ ਅੱਗ ਵਗੈਰਾ ਲੱਗਦੀ ਆ, ਤਾਂ ਇਹ ਪੰਜਾਬ ਫਾਇਰ ਸਰਵਿਸ ਦੇ ਜਿਹੜੇ ਨੌਜਵਾਨ ਤੁਰੰਤ ਪਹੁੰਚਣਗੇ। ਬਹੁਤ ਬਹੁਤ ਧੰਨਵਾਦ ਵੀਰੇ। ਕੋਈ ਹੋਰ ਗੱਲ ਕਹਿਣੀ ਹੈ ਤਾਂ ਦੱਸੋ। ਇਹ ਦੇਖਿਆ ਗਿਆ ਜੀ ਮੌਕੇ ਤੇ 1-2 ਕਾਂਡ ਹੋਏ। ਗੱਡੀ ਨੂੰ ਅੱਗ ਲੱਗੀ ਫੌਜੀਆਂ ਦੀ ਨੂੰ, ਮਿੰਨੀ ਹਾਲੈਂਡ ਕੋਲੇ। ਅੱਛਾ। ਇੱਕ ਇੱਥੇ ਕਣਕ ਨੂੰ ਨਾੜ ਨੂੰ ਅੱਗ ਲੱਗੀ। ਮਤਲਬ ਇਹਨਾਂ ਨੇ ਬੜੀ ਉਦਮ ਨਾਲ, ਠੀਕ ਆ, ਵਧੀਆ ਮਿਹਨਤ ਕਰਕੇ ਨੇ ਅੱਗ ਤੇ ਕਾਬੂ ਪਾਇਆ। ਬਹੁਤ ਬਹੁਤ ਧੰਨਵਾਦ ਅਮਨ ਜੀ। ਬਹੁਤ ਬਹੁਤ ਧੰਨਵਾਦ ਵੀਰੇ, ਸ਼ੁਕਰੀਆ, ਮਿਹਰਬਾਨੀ। ਦੁਬਾਰਾ ਮੈਂ ਤੁਹਾਨੂੰ ਫੇਰ ਦੱਸ ਦਿਆਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਬਈ ਮੁੱਲਾਂਪੁਰ ਦਾਖਾ ਜਿਹੜਾ ਸ਼ਹਿਰ ਆ, ਲੁਧਿਆਣੇ ਜ਼ਿਲ੍ਹੇ ਦਾ ਨਾਮੀ ਸ਼ਹਿਰ ਆ, ਵਿਧਾਨ ਸਭਾ ਹਲਕੇ ਦਾਖੇ ਦਾ ਇਹ ਸ਼ਹਿਰ ਆ ਜਿੱਥੇ ਅਸੀਂ ਖੜੇ ਆ। ਇਹ ਬੱਸ ਅੱਡਾ ਵਾ। ਮੈਂ ਤੁਹਾਨੂੰ ਦੂਜੀ ਸਾਈਡ ਆ ਦੇਖੋ ਵੀਡੀਓ ਘੁਮਾ ਕੇ ਦਿਖਾਉਣਾ। ਇੱਥੇ ਨਗਰ ਕੌਂਸਲ ਦਾ ਦਫ਼ਤਰ ਵੀ ਆ, ਤੇ ਇੱਥੇ ਇਹ ਪੰਜਾਬ ਫਾਇਰ ਸਰਵਿਸ ਦੀਆਂ ਗੱਡੀਆਂ ਖੜ੍ਹਦੀਆਂ 2। ਠੀਕ ਆ ਜੀ। ਤੇ ਮੇਰਾ ਵੀਡੀਓ ਪਾਉਣ ਦਾ ਮਕਸਦ ਇਹ ਸੀ, ਮੈਂ ਉੱਪਰਲੇ ਪਾਸੇ ਵੀ ਨੰਬਰ ਮੈਂਸ਼ਨ ਕਰੂੰਗਾ। ਜੇ ਕਿਤੇ ਪ੍ਰਮਾਤਮਾ ਨਾ ਕਰੇ ਆਪਣੇ ਏਰੀਏ ਦੇ ਵਿੱਚ ਕਿਤੇ ਵੀ ਕੋਈ ਅੱਗ ਵਗੈਰਾ ਲੱਗਦੀ ਹੈ, ਦੇਖੋ ਆਹ ਮੁੰਡੇ ਸਾਰੇ ਪੰਜਾਬ ਫਾਇਰ ਸਰਵਿਸ ਦੇ ਨੌਜਵਾਨ ਹੀ ਆ ਜਿੰਨੇ ਖੜੇ ਆ। ਤੇ ਇਹਨਾਂ ਨੇ ਇੱਦਾਂ ਕਹਿਣਾ ਵਾ ਵੀ ਜੇ ਪ੍ਰਮਾਤਮਾ ਨਾ ਕਰੇ ਕਿਤੇ ਅਣਸਖਾਵੀ ਘਟਨਾ ਵਾਪਰਦੀ ਆ ਤਾਂ ਤੁਸੀਂ ਜਿਹੜਾ ਨੰਬਰ ਮੈਂ ਤੁਹਾਨੂੰ ਬੋਲਿਆ ਮੈਂ ਉੱਪਰ ਵੀ ਲਿਖੂੰਗਾ, ਉਸ ਨੰਬਰ ਤੇ ਤੁਸੀਂ ਫੋਨ ਕਰ ਸਕਦੇ ਹੋ। ਤਾਂ ਤੁਰੰਤ ਜਿਹੜੀ ਪੰਜਾਬ ਫਾਇਰ ਸਰਵਿਸ ਦੀ ਇਹ ਗੱਡੀ ਆ ਤੁਹਾਡੇ ਕੋਲੇ ਪਹੁੰਚ ਸਕਦੀ ਆ। ਮੁੱਲਾਂਪੁਰ ਦਾਖਾ ਤੋਂ ਬਿੱਟੂ ਸਵੱਦੀ ਦੀ ਰਿਪੋਰਟ।